हाँ जी स्टूडेंट्स, आप करने लगे बेटा। चैप्टर है अपना प्रॉफिट एंड लॉस थ्योरी, आप कर चुके तो एमसीक्यूज करन लग गया बेटा। ठीक है, तो इस लेक्चर दे विच आप फर्स्ट 25 क्वेश्चंस दे एमसीक्यूज करेंगे। द फर्स्ट क्वेश्चन है बेटा, ए मैन बाइज ए चेयर फॉर ₹250 एंड सेल्स इट फॉर ₹300। ठीक है, तो बाय करता है ₹250 दी, तो कॉस्ट प्राइस कितना होता है, ₹250 हो गया। सेल किन्ने दी कर रहा है, 300, तो सेलिंग प्राइस हो गया बेटा 300। तो ऑब्वियसली जदों सेलिंग प्राइस ज्यादा होंगे है कॉस्ट प्राइस तो उदों आपां की होंगे है, प्रॉफिट होंगे है। तो प्रॉफिट किदे बराबर होंगे है, सेलिंग प्राइस माइनस कॉस्ट प्राइस से। तो प्रॉफिट आ गया ₹50, आंसर आ गया बेटा बी ऑप्शन। नेक्स्ट है क्वेश्चन नंबर टू, ए बॉय बायज ए पेंसिल फॉर ₹5। ₹5 की एक पेंसिल खरीदता है तो कॉस्ट प्राइस कितना हो गया, ₹5 हो गया। फिर सेल करता है ₹4 की। ठीक है, तो जदों सेलिंग प्राइस घट होता है तो कॉस्ट प्राइस नालों तो आपां लॉस हो जाता है। तो लॉस किदे इक्वल होंगे बेटा, सेलिंग प्राइस तो सॉरी कॉस्ट प्राइस माइनस सेलिंग प्राइस। तो 5 माइनस 4 ₹1 का हो गया आपां लॉस, आंसर आ गया जी सी ऑप्शन। थर्ड क्वेश्चन है, इफ द प्रॉफिट मेड ऑन ए पैकेट ऑफ शुगर इज ₹40। एक पैकेट है शुगर का, उन्होंने वेच के कहें ₹40 का प्रॉफिट कमाया जा रहा है। ठीक है, कॉस्ट प्राइस ऑफ द पैकेट इज ₹200। तो कॉस्ट प्राइस 200 देती हुई है, तो प्रॉफिट परसेंटेज कढ़नी है। तो फॉर्मूला आपने पढ़ा हुआ है प्रॉफिट परसेंट का, की होंगे है प्रॉफिट इन 200 बाय कॉस्ट प्राइस। तो प्रॉफिट किन्ना है, ₹40 है, कॉस्ट प्राइस 200 है, कैंसलेशन करके कितना आ गया बेटा आंसर, 20% ए आंसर आ गया। ओके, नेक्स्ट है क्वेश्चन नंबर 4, इफ लॉस मेड ऑन सेलिंग ए बाइसिकल फॉर ₹200 इज ₹50। अलाइन ध्यान नाल पढ़ो, लॉस मेड ऑन ए सेल ऑन सेलिंग ए बाइसिकल फॉर ₹200, मतलब एक बाइसिकल है जिन्हों असी ₹200 च बेचा है, तो सेलिंग प्राइस पता लग गया ₹200 हो गया। लॉस किन्ना होया सानू, ₹50 का। तो लॉस हैगा ₹50 का, तो कॉस्ट प्राइस असी पता करना है उहदा। ठीक है, लॉस परसेंटेज कढ़नी है, तो आपां नूं पता है जिहड़ा लॉस परसेंट है या प्रॉफिट परसेंट है वह हमेशा कॉस्ट पे हुंदा है। तो इहदा मतलब पहला कॉस्ट प्राइस कढ़ना पऊगा। तो कॉस्ट किहदे बराबर हुंदी है, सेलिंग प्राइस प्लस लॉस के बराबर। ठीक है, तो सेलिंग प्राइस 200 है, लॉस 50 है, तो कॉस्ट प्राइस पता लग गया 250 है। तो हुण आपां नूं लॉस भी पता है किन्ना है, कॉस्ट प्राइस पता है, लॉस परसेंट कढ़ना है। तो लॉस परसेंट का फार्मूला याद है सारे नूं, लॉस की वैल्यू 50, कॉस्ट प्राइस 250 है, कैंसलेशन करके आंसर किन्ना आ गया बेटा, 20% आ गया। नेक्स्ट है क्वेश्चन नंबर 5, द प्रॉफिट अर्न्ड बाय सेलिंग एन आर्टिकल फॉर ₹600 इज इक्वल टू द लॉस इनकर्ड व्हेन द सेम आर्टिकल इज सोल्ड फॉर ₹400। कहते जदों अपने को एक आर्टिकल है, कोई वस्तु है जिन्हों कहता अगर आप ₹600 च वेचते हैं तो अपन प्रॉफिट होंगे, तो ₹400 च वेचते हैं तो लॉस होंगे। तो जिन्ना अपन प्रॉफिट है, ठीक है, उन्ना ही अपन लॉस होंगे। मतलब ₹600 च वेचन च जिन्ना प्रॉफिट हो रहा है, उन्ना ही ₹400 च वेचन च लॉस हो रहा है। ठीक है, तो अपने पता बेटा प्रॉफिट किदे बराबर होंगे है, प्रॉफिट होंगे है सेलिंग प्राइस माइनस कॉस्ट प्राइस। तो लॉस किदे बराबर होंगे है, लॉस होंगे है कॉस्ट प्राइस माइनस सेलिंग प्राइस। ठीक है, तो प्रॉफिट तो लॉस आपस च बराबर है, प्रॉफिट इक्वल टू लॉस है। तो प्रॉफिट किदे बराबर है, सेलिंग प्राइस माइनस कॉस्ट प्राइस। सेलिंग प्राइस किन्ना है, 600, 600 माइनस कॉस्ट प्राइस हो गया। तो लॉस किन्ना है, लॉस हैगा कॉस्ट प्राइस माइनस सेलिंग प्राइस। तो कॉस्ट प्राइस माइनस 400। ठीक है, लॉस कदों होया, जदों सेलिंग प्राइस 400 है, ते प्रॉफिट कदों होया, जदों सेलिंग प्राइस 600 है। ए नहीं भी दोनों सेलिंग प्राइस है, पर दोनों सेलिंग प्राइस की वैल्यू अलग अलग है। ठीक है, तो हुण प्रॉफिट ते लॉस बराबर है, दोनों वैल्यूज बराबर आ गया, उतो सीपी काट लिया, तो सीपी आ गया 500। हुण कहंदे व्हाट शुड बी द सेल प्राइस ऑफ द आर्टिकल फॉर मेकिंग 20% प्रॉफिट। कहंदे अगर आपां 25% का प्रॉफिट कमाना चाहते हैं तो हुण ये दसो भी सेलिंग प्राइस किन्ना होना चाहिए। कॉस्ट प्राइस पता लग गया 500 है, तो प्रॉफिट कितना कमाना है, 25%। तो 25% इनटू सीपी बटा 100, ₹125 आ गए।
125 अपना प्रॉफिट है, 500 अपना कॉस्ट प्राइस है, तो सेलिंग प्राइस कितना होना चाहिए बेटा, दोनों ऐड कर दो, तो सेलिंग प्राइस आ गया 625, आंसर आ गया ए ऑप्शन। क्वेश्चन नंबर 6, बाय सेलिंग एन आर्टिकल फॉर ₹100 ए मैन गेन ₹20, यानी 100 रुपए की कोई चीज बेच के उन्होंने 20 रुपए का प्रॉफिट हो रहा है, प्रॉफिट परसेंट कर देना, गेन परसेंट कह लो या फिर प्रॉफिट परसेंट कह लो, एक कोई गल बैठा, तो सेलिंग प्राइस 100 है, गेन 20 है, तो कॉस्ट प्राइस कितने बराबर होता है बेटा, सेलिंग प्राइस माइनस गेन दे, 100 माइनस 20 इक्वल टू 80, तो गेन परसेंट कटना है, फार्मूला पता ही है, पुट कर दो, आंसर आ गया जी 25%। क्वेश्चन नंबर 7, द कॉस्ट प्राइस व्हेन सेलिंग प्राइस इज ₹40.60 एंड गेन इज 16%, ठीक है, कहते जो सेलिंग प्राइस अपने को 40.60 है तो गेन हैगा 16%, कॉस्ट प्राइस कटना है, तो इन्हों अपन इन्ना करने की लड़ नहीं सीटा क्वेश्चन में, ठीक है, पहले हमें लिखा से आप जो दूसरा तरीका लाने ना वो करते हैं क्वेश्चन, अगे भी आप उस तरीके किते हैं, ठीक है, चलो एक बार लिखा से तो अभी तक मैं दस दिना किमें किया, फिर तुम दस देता शॉर्टकट भी है ना, तो हम देखो आप की किया, मान लो कॉस्ट प्राइस एक्स मान लिया, गेन कितना दिता 16% दिता हुआ, तो पहला गेन काढ़ लिया, गेन परसेंट इंटू सीपी बाय 100, गेन 16% है, 16 सीपी एक्स है, तो गेन हो गया अपना 16x/100, सेलिंग प्राइस कितने बराबर होता है, कॉस्ट प्राइस प्लस गेन, तो सेलिंग प्राइस की वैल्यू 40.60 है, कॉस्ट प्राइस एक्स है, गेन की वैल्यू इन्नी है, तो इन आप सारे की किया एलसीएम ले लिया, 100 नाल 100 कैंसल करता, ठीक है, तो एक्स की वैल्यू आ गई 35, ये भी तरीका बिल्कुल सही है, लेकिन आप इस तो भी शॉर्ट कर सकते सी बेटा, वो किवें कर सकते सी, देखो तो अपन सीपी मनन की लोड़ नहीं सी, ठीक है, जो आप थ्यूरी च एक कंसैप्ट पढ़िया सी उस कंसैप्ट की वरतों करांगे तो आप डायरैक्ट इतने आ जाएंगे इस स्टैप से सीधा ही, ये अगर अपने को गेन 16% है तो आ स्टैप देखो तुम्हें ध्यान है सारे कि अगर गेन 16% है तो सेलिंग प्राइस किसके बराबर होएगा 1.16 ऑफ सीपी, ये पढ़िया से आपां ने, ये पॉइंट्स दिते से कि अगर 20% गेन है तो 1.2 सीपी के बराबर हो जाता है ना, क्योंकि सीपी दे विच 16% जोड़ेंगे, 16% का मतलब तुम्हें क्या सी 0.16, तो कितना बन जूगा 1.16, अगर इस टेक्निक का यूज करोगे बेटा तो देखो डायरेक्ट अपना आंसर निकला है, एसपी की वैल्यू कितनी है 40.60, सीधा ही आंसर आ गया ना 40.60/1.16, ठीक है, तो इस तरीके नाल क्वेश्चन च आपां की है जी अननेसेसरी कैलकुलेशन सी वो नहीं करनी पई, डायरेक्ट आ वाला स्टेप आ गया, तो आंसर तो उही 35 आ गया अपना, ठीक है। क्वेश्चन नंबर 8, ए डीलर सोल्ड 3/4 ऑफ हिज आर्टिकल्स एट ए गेन ऑफ 20%, ठीक है, एंड द रिमेनिंग एट कॉस्ट प्राइस, कहिंदा एक डीलर है उसके कोले जिन्नियां चीजा हैगियां उसके विचों उसका 3/4, 3/4 मतलब 3/4 हिस्सा जिहड़ा हैगा वो 20% प्रॉफिट ते बेच दिंदा है, तो जिहड़ियां बाकी 1/4 हिस्सा बच गया, 1/4 है ना 25%, उन्होंने वो कॉस्ट प्राइस से बेच देता है, तो आप ये दसना है भी उन्होंने टोटल पूरी ट्रांजैक्शन कितना प्रॉफिट होया, ठीक है, हम देखो मान लो वो चार आर्टिकल्स है, क्योंकि 3/4 हिस्सा लेना है तो चार ले लेता कि 3/4 हिस्सा 3 आर्टिकल हो जाएंगे, है ना, मान लो हरेक की कॉस्ट 100 रुपये है, तो यह मतलब चार आर्टिकल चारा की कॉस्ट 100 100 रुपये है, तो टोटल कॉस्ट प्राइस कितना आ गया 400 रुपये बन गया, सौखा हो गया, हूँ कहता 4/3 हिस्सा, 3/4 हिस्सा मतलब 3/4 × 4 कितना हो गया 3 पीस हो गए, 3 पीस उन्हें किन्ने ते बेचा बेटा 20% प्रॉफिट ते, 20% प्रॉफिट मतलब 100 दा 20% किन्ना हो गया 20, तो 1 पीस किन्ने दा बेचा उन्हें 120 रुपये का, है ना, 20% प्रॉफिट कमाया 100 रुपये के उपर, 100 रुपये का कॉस्ट प्राइस है, 20% प्रॉफिट हो गया, तो 120 रुपये हो गया सैलिंग प्राइस, तो 3 पीसों का सैलिंग प्राइस कितना निकला है, 3 पीसों का सैलिंग प्राइस आ गया बेटा 3 × 120, 360 हो गया, तो जो चौथा पीस बच गया वो उन्हें कॉस्ट प्राइस से ही बेचता, तो कॉस्ट प्राइस किन्नी सी चौथे पीस की 100 रुपये, तो चौथा पीस उन्हें
100 रुपए च वेचता तो कुल उदा सेलिंग प्राइस किन्ना आ गया 460 रुपए हो गया। ठीक है, तो कुल कॉस्ट प्राइस 400 सी, कुल सेलिंग प्राइस 460, प्रॉफिट आ गया 60, ते प्रॉफिट परसेंट दा फार्मूला तो हुण आपां नूं पता ही है, फार्मूला लगाता आंसर आ गया। ठीक है जी, क्वेश्चन नंबर 9, सम आर्टिकल्स वर बॉट एट 64 रुपीज 5। 64 रुपीज 5 का मतलब भी 5 रुपए दे विच 6 आर्टिकल खरीदे। ठीक है, तो ऐसा समझ लो भी 6 आर्टिकल खरीदे 5 रुपए दे, ते एक आर्टिकल किन्ने का खरीदया 5/6 रुपए का, तो कॉस्ट प्राइस किन्नी है कि 5/6 रुपए। सेलिंग प्राइस किन्ना है, सोल्ड एट 54 रुपीज 6, 5 पीस 6 रुपए दे विच, एक पीस किन्ने का हो गया 6/5 रुपए का, तो आ गया सेलिंग प्राइस। बस सेलिंग प्राइस ते कॉस्ट प्राइस पता लग गए, तो प्रॉफिट काट लिया सेलिंग प्राइस चो कॉस्ट प्राइस घटा के, ते फिर गेन परसेंट काट लिया, फार्मूला पता ही है, हां ते वैल्यू पुट कीतिया, आंसर आ गया बेटा 44%। इहदे नाल दी आपां थ्योरी च एग्जांपल्स भी कीतिया सी। क्वेश्चन नंबर 10, व्हेन एन आर्टिकल इज सोल्ड फॉर ₹180 ए प्रॉफिट ऑफ 20% इज मेड। कहिंदे जदों एक वस्तु नूं 180 रुपए च वेचा जांदा है तां उहदे उत्ते 20% दा प्रॉफिट मिलदा है। ਜਦੋਂ ਸੈਲਿੰਗ ਪ੍ਰਾਈਸ 180 ਹੈ, ਪ੍ਰੋਫਿਟ ਕਿੰਨਾ ਕਮਾ ਰਹੇ ਹਾਂ ਆਪਾਂ 20%, ਤਾਂ ਆਹ ਵਾਲੀ ਟੈਕਨੀਕ ਤੁਹਾਨੂੰ ਆਪਾਂ ਪਹਿਲਾਂ ਪਿੱਛੇ ਵੀ ਇੱਕ ਕੁਐਸਚਨ ਚ ਕੀਤੀ ਹੈ ਕਿ 20% ਪ੍ਰੋਫਿਟ ਦਾ ਮਤਲਬ ਕੀ ਹੁੰਦਾ ਬੇਟਾ, ਕਿ SP ਜਿਹੜਾ ਹੈ ਉਹ 1.2 CP ਦੇ ਬਰਾਬਰ ਹੈ। ਠੀਕ ਹੈ, ਇਹਨੂੰ ਆਦਤ ਪਾਓ ਕਰਨ ਦੀ, ਇਹ ਤੋਂ ਡਰਨਾ ਨਹੀਂ ਹੈ, ਜੇ ਇਹ ਚੀਜ਼ ਕਰਾਂਗੇ ਤਾਂ ਕੁਐਸਚਨ ਬਹੁਤ ਛੋਟੇ ਹੋ ਜਾਣਗੇ, ਅਦਰਵਾਈਜ਼ ਬਹੁਤ ਲੈਂਥੀ ਹੋਣਗੇ। ਠੀਕ ਹੈ, ਤਾਂ SP ਕੀ ਹੈ, 1.2 CP ਹੋ ਗਿਆ, ਤਾਂ CP ਕਿਹਦੇ ਬਰਾਬਰ ਆ ਗਿਆ, SP/1.2, SP ਕਿੰਨਾ, 180, 180 बाय 12 इंटू 10, 1.2 नो 12 इंटू 10 करता, तो ये कितना आ गया बेटा 150। तो कॉस्ट पता लग गई, हुन करना की है, कहना एट व्हाट प्राइस शुड द आर्टिकल बी सोल्ड सो दैट प्रॉफिट परसेंटेज इज डबल। पहला 20% का प्रॉफिट सी, कहना हुन 40% का प्रॉफिट हो जाए। ठीक है, तो 40% का प्रॉफिट है, मतलब SP किदे बराबर आ गया, 1.4 CP दे, तो 1.4 इंटू 150 आंसर आ गया 210, ए ऑप्शन आ गया आंसर। ठीक है, ਤਾਂ ਇਸ ਟੈਕਨੀਕ ਦਾ ਯੂਜ਼ ਕਰਾਂਗੇ ਬੇਟਾ, ਕੁਐਸਚਨ ਬਹੁਤ ਸ਼ਾਰਟ ਹੋ ਜਾਣਗੇ ਆਪਣੇ। ਕੁਐਸਚਨ ਨੰਬਰ 11, ਬਾਏ ਸੈਲਿੰਗ ਐਨ ਆਰਟੀਕਲ ਫਾਰ ₹816 ਏ ਸ਼ਾਪਕੀਪਰ ਇਨਕਰਸ ਏ ਲਾਸ ਆਫ 20%। ਕਹਿੰਦੇ 816 ਰੁਪਏ ਦੇ ਵਿੱਚ ਇੱਕ ਚੀਜ਼ ਨੂੰ ਵੇਚ ਕੇ 20% ਦਾ ਲਾਸ ਹੋ ਰਿਹਾ ਹੈ, ਤਾਂ ਸੈਲਿੰਗ ਪ੍ਰਾਈਸ ਪਤਾ ਹੈ, ਲਾਸ ਪਤਾ ਹੈ, ਤਾਂ ਜੇ ਲਾਸ ਹੈ ਤਾਂ SP ਕਿਹਦੇ ਬਰਾਬਰ ਹੈ, 0.8 CP। ਠੀਕ ਹੈ, ਜੇ ਇਹੀ 20% ਦਾ ਪ੍ਰੋਫਿਟ ਸੀ ਤਾਂ 1.2 ਸੀ, ਹੈ ਨਾ, ਮਤਲਬ ਇਹਦਾ ਤਰੀਕਾ ਕੀ ਕਰੀਦਾ ਬੇਟਾ, 20% ਦਾ ਮਤਲਬ 20/100, 0.2 ਆ ਗਿਆ, ਜੇ ਲਾਸ ਹੈ ਤਾਂ 1 ਚੋਂ ਘਟਾ ਦਿਓ, ਜੇ ਪ੍ਰੋਫਿਟ ਹੈ ਤਾਂ 1 ਚ ਜੋੜ ਦਿਓ, ਜਿਵੇਂ ਆਪਾਂ ਪਿੱਛੇ ਵਾਲਾ ਕੁਐਸਚਨ ਸੀ, ਤਾਂ 20% ਦਾ ਮਤਲਬ ਤਾਂ ਉਹੀ 20/100 ਆ ਗਿਆ, 0.2, ਤਾਂ ਹੁਣ ਪ੍ਰੋਫਿਟ ਸੀ ਤਾਂ 1 ਚ ਜੋੜਤਾ, ਤਾਂ 1 ਚ 0.2 ਜੋੜਿਆ ਤਾਂ 1.2 ਬਣ ਗਿਆ। ਹੁਣ ਨੈਕਸਟ ਕੁਐਸਚਨ ਚ ਕੀ ਹੈ, ਲਾਸ ਹੋ ਰਿਹਾ, ਤਾਂ ਉਹ ਚੋਂ 1 ਚੋਂ ਘਟਾਤਾ, ਤਾਂ 1 ਚੋਂ 0.2 ਘਟਾਇਆ ਤਾਂ 0.8। ਇਸ ਟੈਕਨੀਕ ਦੀ ਭਰਪੂਰ ਵਰਤੋਂ ਕਰਨੀ ਹੈ ਬੇਟਾ, ਇਹਦੇ ਨਾਲ ਕੁਐਸਚਨ ਬਹੁਤ ਹੀ ਆਸਾਨੀ ਨਾਲ ਨਿਕਲ ਜਾਂਦਾ। ਤਾਂ CP ਕੱਢ ਲਈ, ਹੁਣ ਆਪਾਂ ਨੇ 1020 ਆ ਗਈ, ਤੇ ਕਹਿੰਦਾ ਜੀ 10% ਦਾ ਆਪਾਂ ਗੇਨ ਲੈਣਾ ਚਾਹੁੰਦੇ ਹਾਂ, SP ਕੱਢੋ ਕਿੰਨੀ ਹੈ, ਤਾਂ ਜਦੋਂ 10% ਦਾ ਗੇਨ ਹੈ, 10% ਦਾ ਮਤਲਬ ਕਿੰਨਾ ਹੋ ਗਿਆ, 10/100, 0.1, ਤਾਂ ਕਿੰਨਾ ਸੀ, SP ਕਿਹਦੇ ਬਰਾਬਰ ਆਊਗਾ, 1.1 CP ਦੇ, ਤਾਂ CP ਪਤਾ ਹੈ, 1.1 ਨੂੰ 11/10 ਲਿਖਿਆ, ਕੈਲਕੂਲੇਟ ਕੀਤਾ ਤਾਂ ਆਂਸਰ ਆ ਗਿਆ 1100/22। ठीक है जी, नेक्स्ट क्वेश्चन है बेटा 12, ए पर्सन सोल्ड हिज वॉच फॉर ₹24 एंड गॉट ए प्रॉफिट परसेंटेज इक्वल टू द कॉस्ट प्राइस, देन द कॉस्ट प्राइस इज। ठीक है, कहना हुन मान लो उन्हें 24 रुपए च कोई चीज बेचती, ठीक है, 24 रुपए च कोई चीज बेचती, तो जिनी उदी कॉस्ट है 19% ही उन्होंने प्रॉफिट होया। ਠੀਕ ਹੈ, ਮੰਨ ਲਓ ਉਹਦੀ ਕਾਸਟ ਹੈਗੀ ਹੈ ਐਕਸ, ਤਾਂ ਪ੍ਰੋਫਿਟ ਕਿੰਨਾ ਹੋਇਆ, ਪ੍ਰੋਫਿਟ ਵੀ ਐਕਸ ਪਰਸੈਂਟ ਦਾ ਹੀ ਪ੍ਰੋਫਿਟ ਹੋਇਆ। ਸਟੇਟਮੈਂਟ ਧਿਆਨ ਨਾਲ ਪੜ੍ਹੋ, ਗੋਟ ਏ ਪ੍ਰੋਫਿਟ ਪਰਸੈਂਟੇਜ ਇਕੁਅਲ ਟੂ ਦਾ ਕਾਸਟ ਪ੍ਰਾਈਸ, ਜਿੰਨੀ ਉਹਦੀ ਕਾਸਟ ਹੈ ਉਨਾ ਹੀ ਉਸਨੂੰ ਪ੍ਰੋਫਿਟ ਹੋਇਆ, ਪਰਸੈਂਟੇਜ ਚ ਪ੍ਰੋਫਿਟ ਪਰਸੈਂਟੇਜ ਲਿਖਿਆ, ਹੈ ਨਾ, ਤਾਂ ਫਿਰ ਪ੍ਰੋਫਿਟ ਕਿੰਨਾ ਹੋਇਆ, ਤਾਂ ਉਹਦਾ ਫਾਰਮੂਲਾ ਪਤਾ, ਪ੍ਰੋਫਿਟ ਪਰਸੈਂਟ ਇੰਟੂ CP/100, ਪ੍ਰੋਫਿਟ ਪਰਸੈਂਟ ਐਕਸ ਹੈ, CP ਵੀ ਐਕਸ ਹੈ ਬਟਾ 100, X²/100 ਦਾ ਪ੍ਰੋਫਿਟ ਹੁੰਦਾ। ਠੀਕ ਹੈ, SP ਕੱਢ ਲਿਆ ਆਪਾਂ ਨੇ, ਕਾਸਟ ਪਲੱਸ ਪ੍ਰੋਫਿਟ, SP 24 ਹੈ, ਕਾਸਟ X ਹੈ, ਪ੍ਰੋਫਿਟ ਆ ਗਿਆ, ਕੁਆਡਰੈਟਿਕ ਇਕੁਏਸ਼ਨ ਬਣਾ ਲਈ, ਸੋਲਵ ਕਰ ਲਈ,
एक्स दिया दो वैल्यूज आ गया, हम एक्स नेगेटिव तक हो नहीं सकती कॉस्ट, तो एक्स कितनी हो 20। ठीक है, तो आंसर आ गया बेटा डी ऑप्शन। ये तो अपने को फुल प्रूफ क्वेश्चन आपा सॉल्व किया। हुण इहदे बारे आपां डिस्कस करते हैं कि इहो जिहे क्वेश्चन असीं ओरली भी कर सकते हैं, ओरल। ठीक है, वो किवें? देखो हुण आपां नूं इह पता है भी 24 रुपए की चीज वेच के प्रॉफिट कमाया जा रहा है, इहदा मतलब कॉस्ट प्राइस 145 रुपए तां हो नहीं सकता, कैंसल। ठीक है, तो कॉस्ट प्राइस तो 24 तो घट ही होगा, तां ही प्रॉफिट आऊगा। फिर कहिंदे जी प्रॉफिट किन्ना कमा रहे हैं, 19% जिन्नी कॉस्ट है, मतलब जो कॉस्ट 18 रुपए मनांगे तो 18% ही प्रॉफिट जोड़ांगे, तो 18% 18 रुपए का 18% कटेगा। ठीक है, अंदाजा जा लगाओ 18 रुपए का 18% कितना होंगे, 18 18 324, 3 रुपए 24 पैसे का प्रॉफिट आऊगा उन्हों। ये तो किन्ना बनया जोड़ के 21 रुपए 24 पैसे, बनना 24 रुपए चाहिए, गलत है ये ऑप्शन। 22 रुपए का 22% जोड़ो, 22 रुपए का 22%। ठीक है, तो 22 × 22 484, तब 4.84, तो 26.84 हो गया, ये तो ज्यादा हो गया, बेची तो 24 रुपए थी। सी ऑप्शन गलत है, तो डी आंसर आ गया, चेक करने की लोड़ ही नहीं। जो वैसे चेक करो तो 20 रुपए मान लो कॉस्ट प्राइस है, तो 20 रुपए का 20%, 20% मतलब पंजवा हिस्सा, 20 × 20 400/104 आ गया, पंजवा हिस्सा करोगे तो भी, तो 20% परसेंटेज आनी चाहिए बेटा इस चैप्टर करने वास्ते। 20% ऑफ 20 का मतलब है 20/100 × 20, कहाँ स्केयर कर रहे हैं, 20 × 20 400/100 4, तो कितना आ गया, 4 रुपए का प्रॉफिट बन गया ना 24 रुपए। तो एक ही होया, देखो कुछ भी लिखने की लोड़ नहीं, मूझबन नहीं करता, तो जो असं क्वेश्चन करते 145 असं वैसे ही कटता। तो जे मान लो क्वेश्चन आप पेपर च कर रहे हैं 145 कटा गया, आप जरूरत तो नहीं सीरियल ऑर्डर च ऑप्शन चेक करनी, आप लगता भी वी अली सौखी है, भाई 20% कटना है ना, 20% मतलब पंजा हिस्सा कटना है, तो 20% कितना आ गया 4 रुपए, तो जोड़ के 24 खत्म, 2 सेकंड क्वेश्चन हो जाता है, सारा कुछ लिखने की लोड़ नहीं पैंदी। ठीक है, तो परसेंटेज बहुत अच्छे तरीके नाल आनी चाहिए बेटा, ये समझो कि 20% का मतलब होंगे 1/5 हिस्सा, 10% का मतलब होंगे 1/10 हिस्सा। ठीक है, 25% का मतलब होंगे, अगर मैं इतने तुम्हें ये चीज लिखता जी तुम्हें आनी चाहिए है, ये मान के चलो कि 100% का मतलब होंगे बेटा 1, 50% का मतलब होंगे 1/2, 25% का मतलब होंगे 1/4। ठीक है, 20% का मतलब होंगे 1/5। ठीक है, और 10% का मतलब होंगे 1/10, और 5% का मतलब होंगे 1/20, और 4% का मतलब होंगे 1/25। ठीक है, 1/3 का मतलब होंगे बेटा 33 1/3%, 1/6 का मतलब होंगे 16.66%, 1/7 का मतलब होंगे 14.28%। ठीक है, 1/8 का मतलब होंगे 12.5%, 1/9 का मतलब होंगे 11.11%। ठीक है, तो ये चीजा याद होनिया चाहिए आप। तो हुण जदों 20% का मतलब है तो सीधा ही पता है 20% कढ़ना है किसी चीज़ का, तो सीधा ही पंजवा हिस्सा कर दो, है ना। तो हुण इत्थे आपां 20 का 20% कढ़ना सी, सीधा ही पंजवा हिस्सा किया, 4 20 ते 4 24, क्वेश्चन खत्म। चलो जी, ठीक है ना। क्वेश्चन नंबर 13, 100 oranges आर बॉट फॉर ₹350, 350 रुपये च 100 orange खरीदे, 1 orange का कॉस्ट प्राइस किन्ना आ गया, 350 नूं 100 नाल डिवाइड किया 3.5 रुपीज आ गए, 48 रुपीज पर डजन के हिसाब न आप बेचते, डजन च 12 पीस होंगे, 48 रुपीज के 12 पीस बेचे है, 1 पीस हो गया 4 रुपए का, तो सैलिंग प्राइस कितना आ गया ₹4 आ गया। ठीक है, तो हम प्रॉफिट या लॉस परसेंट कटना है, पहले देखो भी की होया, प्रॉफिट होया कि लॉस होया, तो पहले देखो सेलिंग प्राइस ज्यादा है कॉस्ट प्राइस को, यह मतलब प्रॉफिट होया, तो प्रॉफिट 0.5 आ गया, माइनस करके तो प्रॉफिट परसेंट का कटना आंदा ही है, आंसर आ गया ये ऑप्शन। ठीक है जी, आसान क्वेश्चन। नेक्स्ट है, अगर कहें जो लॉस है वो सेलिंग प्राइस दे 1/3 के बराबर हो जाए तो किन्ने परसेंट लॉस होगा। ठीक है, क्वेश्चन देखने चाहे लगता भी दिता कुछ नहीं क्वेश्चन, है ना, कंफ्यूज हो जाने करिए कि स्टार्टिंग नहीं पता लग रही, क्वेश्चन बिल्कुल आसान है बेटा, लॉस है जो वो सेलिंग प्राइस का 1/3 है, तो सेलिंग प्राइस तुम आपके कोई यह रकम मनो जी 3 से डिवाइड हो रही हो, 100 ना मनियो, 100 तो 3 से डिवाइड नहीं होना, तो आप मान लो सेलिंग प्राइस 300 है,
ਤਾਂ ਲਾਸ ਪਤਾ ਲੱਗ ਗਿਆ ਨਾ ਕਿੰਨਾ, ਸੈਲਿੰਗ ਪ੍ਰਾਈਸ ਦਾ 1/3 ਹੈ, 100 ਰੁਪਏ ਦਾ ਲਾਸ ਹੋਇਆ, ਤਾਂ ਕੋਸਟ ਪ੍ਰਾਈਸ ਕੱਢ ਲਈ ਕਿੰਨੀ ਹੈ, ਕੋਸਟ ਪ੍ਰਾਈਸ ਕੀ ਹੁੰਦਾ, ਸੈਲਿੰਗ ਪ੍ਰਾਈਸ ਪਲੱਸ ਲਾਸ 400 ਰੁਪਏ, ਤੇ ਬਸ ਲਾਸ ਪਰਸੈਂਟ ਕੱਢਤਾ, ਕੁਐਸਚਨ ਖਤਮ ਵੀ ਹੋ ਗਿਆ, ਹੈ ਨਾ। ਸਿਰਫ ਸਟਾਰਟਿੰਗ ਸੋਚਣੀ ਹੈ ਆਪਾਂ ਨੇ ਧਿਆਨ ਨਾਲ, ਠੀਕ ਹੈ, ਤਾਂ ਲਾਸ ਕੱਢਣਾ ਹੈ ਕਿੰਨਾ ਹੈ, ਸੈਲਿੰਗ ਪ੍ਰਾਈਸ ਇਹੋ ਜਿਹਾ ਮੰਨੋ ਜਿਹੜਾ 3 ਦੇ ਟੇਬਲ ਤੇ ਆਂਦਾ ਹੋਏ, ਕਿਉਂਕਿ 1/3 ਹੈ, ਜੇ ਇੱਥੇ 1/5 ਹੁੰਦਾ ਤਾਂ ਸੈਲਿੰਗ ਪ੍ਰਾਈਸ ਆਪਾਂ 500 ਮੰਨ ਲੈਣਾ ਸੀ, ਹੈ ਨਾ, ਤਾਂ ਸੌਖਾ ਹੋ ਜਾਂਦਾ ਕੁਐਸਚਨ। ਠੀਕ ਹੈ ਜੀ, ਨੈਕਸਟ ਬੇਟਾ ਕੁਐਸਚਨ ਨੰਬਰ 15। ਲਕਸ਼ਯ ਬੌਟ ਟੌਫੀਜ਼ ਐਟ 3 ₹4, ਕਹਿੰਦਾ 1 ਰੁਪਏ ਦੀਆਂ 3 ਟੌਫੀਆਂ ਉਹਨੇ ਖਰੀਦੀ, ਠੀਕ ਹੈ, 3 ₹4 ਦਾ ਮਤਲਬ 3 ਟੌਫੀਆਂ 1 ਰੁਪਏ ਚ। ਹਾਊ ਮੈਨੀ ₹4 ਮਸਟ ਹੀ ਸੈਲ ਟੂ ਗੇਨ 50%, ਕਹਿੰਦਾ ਅਗਰ ਉਹ ਚਾਹੁੰਦਾ ਵੀ ਉਹਨੂੰ 50% ਦਾ ਪ੍ਰੋਫਿਟ ਹੋਵੇ ਤਾਂ ਉਹਨੂੰ 1 ਰੁਪਏ ਦੀਆਂ ਕਿੰਨੀਆਂ ਟੌਫੀਆਂ ਵੇਚਣੀਆਂ ਪੈਣਗੀਆਂ। ਪਹਿਲਾਂ ਆਪਾਂ ਸਿੱਧਾ ਸਿੱਧਾ ਕੱਢਦੇ ਹਾਂ, ਫਿਰ ਆਪਾਂ ਇਹ ਦੇਖਾਂਗੇ ਵੀ ਇਹੋ ਜਿਹੇ ਕੁਐਸਚਨ ਤਾਂ ਸਾਨੂੰ ਮੂੰਹ ਜ਼ਬਾਨੀ ਵੀ ਪਤਾ ਲੱਗਦਾ ਓਰਲ। ਪਹਿਲਾਂ ਤਾਂ ਅਸੀਂ ਇਹ ਕਿਹਾ ਜੀ ਕੋਸਟ ਪ੍ਰਾਈਸ ਆਫ 1 ਟੌਫੀ, 1 ਟੌਫੀ ਦੀ ਕੋਸਟ ਪ੍ਰਾਈਸ 1 ਰੁਪਏ 1/3 ਹਿੱਸਾ ਹੈਗਾ, ਕਿਉਂਕਿ 3 ਟੌਫੀਆਂ ਦਾ 1 ਰੁਪਏ, 1 ਟੌਫੀ ਦਾ 1/3 ਹੋ ਗਿਆ। ਪ੍ਰੋਫਿਟ ਕਿੰਨਾ ਬੇਟਾ, 50%, ਤਾਂ ਪ੍ਰੋਫਿਟ ਕੱਢ ਲਓ, ਪ੍ਰੋਫਿਟ ਪਰਸੈਂਟ ਇੰਟੂ ਸੀਪੀ ਬਾਈ 100, 50 ਇੰਟੂ 1/3 ਬਟਾ 100, 1/6 ਦਾ ਪ੍ਰੋਫਿਟ ਆ ਗਿਆ, ਸੈਲਿੰਗ ਪ੍ਰਾਈਸ ਕੱਢ ਲਿਆ ਸੀਪੀ ਪਲੱਸ ਪ੍ਰੋਫਿਟ, ਤਾਂ 1/2 ਸੈਲਿੰਗ ਪ੍ਰਾਈਸ ਆ ਗਿਆ 50 ਪੈਸੇ, ਹੈ ਨਾ। ਮਤਲਬ 50 ਪੈਸੇ ਦਾ ਮਤਲਬ 1 ਰੁਪਏ ਦੀਆਂ ਕਿੰਨੀਆਂ ਟੌਫੀਆਂ ਵੇਚਣੀਆਂ ਚਾਹੀਦੀਆਂ, 2 ਟੌਫੀਆਂ। ਠੀਕ ਹੈ, ਕੁਸ਼ਚਨ ਹੋ ਗਿਆ ਖਤਮ। ਹੁਣ ਤਾਂ ਅਸੀਂ ਪ੍ਰੋਪਰ ਸੋਲਵ ਕੀਤਾ ਕਿ ਸੈਲਿੰਗ ਪ੍ਰਾਈਸ 50 ਆ ਗਿਆ 0.5, ਇਟ ਮੀਨਸ 1 ਰੁਪਏ ਚ 2 ਟੌਫੀਆਂ ਆਈਆਂ। ਹੁਣ ਇਹ ਸੋਚੋ ਵੀ ਸਿੱਧਾ ਸਿੱਧਾ ਓਰਲ ਕਿਵੇਂ ਕਰਿਆ ਜਾਏ ਕੁਸ਼ਚਨ ਨੂੰ, ਤਾਂ ਉਹਨੇ ਜੀ 1 ਰੁਪਏ ਦੀਆਂ 3 ਟੌਫੀਆਂ ਖਰੀਦੀਆਂ ਤੇ ਉਹ ਚਾਹੁੰਦਾ ਵੀ ਉਹਨੂੰ 50% ਦਾ ਪ੍ਰੋਫਿਟ ਹੋਵੇ, ਮਤਲਬ ਕੋਸਟ 1 ਰੁਪਈ ਹੈ ਤਾਂ ਉਹਦਾ 50% ਉਹਦਾ ਪ੍ਰੋਫਿਟ ਹੋ ਜਾਏ, ਤਾਂ 50% 50 ਪੈਸੇ ਹੋ ਗਏ, ਤਾਂ 1 ਰੁਪਏ ਦੇ ਉੱਤੇ 50 ਪੈਸੇ ਦਾ ਪ੍ਰੋਫਿਟ, 1.5 ਰੁਪਏ ਚ ਉਹ ਵੇਚਣਾ ਚਾਹੁੰਦਾ 3 ਟੌਫੀਆਂ। ਤਾਂ ਸੋਚੋ 1 ਟੌਫੀ ਕਿੰਨੇ ਦੀ ਵੇਚੇ, ਹੈ ਨਾ, ਤਾਂ ਜੇ 1.5 ਰੁਪਏ ਚ 3 ਵੇਚਣੀ ਹੈ ਤਾਂ 1 ਟੌਫੀ 50 ਪੈਸੇ ਦੀ ਵੇਚਣੀ ਹੈ, ਤਾਂ 1 ਰੁਪਏ ਦੀਆਂ ਕਿੰਨੀਆਂ ਦੇਵੇ, 2 ਟੌਫੀਆਂ। ਕੁਸ਼ਚਨ ਖਤਮ ਹੋ ਗਿਆ, ਨਾ ਕੁਛ ਲਿਖਣਾ ਨਾ ਕੁਛ ਕਰਨਾ, ਓਰਲ ਕੁਸ਼ਚਨ ਨਿਕਲ ਗਿਆ। ਤਾਂ ਇਹ ਕੁਸ਼ਚਨ ਕੀ ਹੈ ਨਾ, ਪ੍ਰੈਕਟਿਸ ਦੇ ਕੁਸ਼ਚਨ ਹੈ ਬੇਟਾ, ਜਿੰਨੀ ਤੁਸੀਂ ਇਹਨਾਂ ਦੀ ਪ੍ਰੈਕਟਿਸ ਕਰ ਲਓਗੇ ਉਨਾ ਹੀ ਤੁਹਾਨੂੰ ਇਹ ਕੁਸ਼ਚਨ ਐ ਲੱਗਣ ਲੱਗ ਜਾਣਗੇ ਕਿ ਆਸਾਨ ਹੈ। ਠੀਕ ਹੈ, 16th ਕੁਸ਼ਚਨ ਹੈ, ਤਨਿਸ਼ ਬਾਇਜ਼ 4 horses ਐਂਡ 9 cows ਫੋਰ ਰੁਪੀਸ ₹13,400, ਇਫ ਹੀ ਸੈਲਸ ਦਾ ਹੋਰਸਿਸ ਐਟ 10% ਪ੍ਰੋਫਿਟ ਐਂਡ ਦਾ ਕਾਊਜ਼ ਐਟ 20% ਪ੍ਰੋਫਿਟ, ਦੈਨ ਹੀ ਅਰਨਸ ਏ ਟੋਟਲ ਪ੍ਰੋਫਿਟ ਆਫ ਰੁਪੀਸ 1880, ਕੋਸਟ ਪ੍ਰਾਈਸ ਆਫ ਏ ਹੋਰਸ ਇਸ। ਬਹੁਤ ਬੱਚਿਆਂ ਨੇ ਟਰਾਈ ਵੀ ਕੀਤਾ ਹੋਣਾ ਕੁਸ਼ਚਨ, ਪਤਾ ਵੀ ਸੀ ਕਿਵੇਂ ਕਰਨਾ ਹੈ, ਪਰ ਲੈਂਥੀ ਦੇਖ ਕੇ ਘਬਰਾ ਗਏ ਉਹਨੇ ਵੀ, ਸਰ ਨੂੰ ਪੁੱਛਾਂਗੇ ਸਰ ਜੀ ਬਹੁਤ ਵੱਡਾ ਕੁਸ਼ਚਨ ਹੈ ਕਰੀਏ ਕਿਵੇਂ, ਹੈ ਨਾ। ਹੁਣ ਦੇਖੋ ਕੀ ਹੈ, ਮੰਨ ਲਓ ਕੋਸਟ ਪ੍ਰਾਈਸ ਇੱਕ ਹਾਰਸ ਦੀ ਐਕਸ ਮੰਨ ਲਈ, ਕਾਓ ਦੀ ਤੁਸੀਂ ਵਾਈ ਮੰਨ ਲਈ ਹੋਣੀ ਹੈ, ਤਾਂ ਟੋਟਲ ਕੋਸਟ ਕੱਢ ਲਈ, 4x + 9y, ਠੀਕ ਹੈ, 4 horses ਹੈ 9 cows ਹੈ, ਤਾਂ 13,400 ਦੇ ਬਰਾਬਰ ਹੈ। ਹੋਰਸ ਦੇ ਉੱਪਰ 10% ਦਾ ਪ੍ਰੋਫਿਟ ਹੋ ਰਿਹਾ, ਠੀਕ ਹੈ, 10% ਦਾ ਪ੍ਰੋਫਿਟ ਹੋ ਰਿਹਾ, ਤਾਂ ਉਹਦੀ ਸੈਲਿੰਗ ਪ੍ਰਾਈਸ 1.1x ਬਣ ਜੂਗਾ, ਤੇ ਕਾਓ ਦੇ ਉੱਤੇ 20% ਦਾ ਹੋ ਰਿਹਾ ਤਾਂ ਉਹਦਾ 1.2y ਬਣ ਜੂਗਾ, ਇਹਦਾ ਮਤਲਬ ਇਹਨੂੰ 4 ਤੇ ਗੁਣਾ ਕਰੋ 4.4x, ਇਹਨੂੰ 9 ਤੇ ਮਲਟੀਪਲਾਈ ਕਰੋ, 1.2 ਨੂੰ 9 ਨਾਲ ਕਰੋਗੇ ਤਾਂ ਕਿੰਨਾ ਹੋ ਜਾਊਗਾ 10.8y, ਤਾਂ ਸੈਲਿੰਗ ਪ੍ਰਾਈਸ ਆ ਗਿਆ, ਸੈਲਿੰਗ ਪ੍ਰਾਈਸ ਕਿੰਨਾ ਹੈ, 13,400 ਦੀ ਖਰੀਦੀ ਸੀ, 1880 ਰੁਪਏ ਪ੍ਰੋਫਿਟ ਹੈ, ਦੋਨੋਂ ਐਡ ਕਰਤੇ ਤਾਂ ਇਹ ਆ ਗਿਆ ਆਪਣਾ ਸੈਲਿੰਗ ਪ੍ਰਾਈਸ। ਹੁਣ ਇਹ ਸੋਚੋ ਵੀ ਆਹ ਦੋ ਇਕੁਏਸ਼ਨਸ ਬਣ ਗਿਆ ਬੇਟਾ, ਆਹ ਦੋ ਇਕੁਏਸ਼ਨਸ ਨੂੰ ਸੋਲਵ ਕਰਕੇ ਅਸੀਂ ਕੱਢਣਾ ਕੀ ਹੈ, ਅਸੀਂ ਐਕਸ ਦੀ ਵੈਲਿਊ ਕੱਢਣੀ ਹੈ, ਜੋ ਕਿ ਕਿਸੇ ਦਾ ਵੀ ਕੱਢਣ ਨੂੰ ਜੀ ਨਹੀਂ ਕਰ ਰਿਹਾ, ਹੈ ਨਾ। ਕਿਵੇਂ ਕੱਢੀਏ ਜੀ, ਕਿ ਐਕਸ ਕੱਢਣਾ ਵਾਈ ਖਤਮ ਕਰਨਾ ਪਊਗਾ, ਤਾਂ ਇਹਨੂੰ 10.8 ਤੇ ਗੁਣਾ ਕਰੀਏ, ਇਹਨੂੰ 9 ਤੇ ਗੁਣਾ ਕਰੀਏ, ਤੇ ਫਿਰ ਕੈਲਕੂਲੇਟ ਮਾਈਨਸ ਕਰੀਏ, ਪਤਾ ਹੈ ਸਾਰਿਆਂ ਨੂੰ ਵੀ ਹੋ ਜਾਊਗਾ, ਪਰ ਜੀ ਨਹੀਂ ਕਰਦਾ ਵੀ ਲੈਂਥੀ, ਪਰ ਕਰਨਾ ਪਊਗਾ। ਜਾਂ ਫਿਰ ਦੂਸਰੀ ਆਪਸ਼ਨ ਕੀ ਹੈ, ਹੁਣ ਦੇਖੋ ਮੰਨ ਲਓ ਇੱਕ ਬੱਚਾ ਕਰ ਰਿਹਾ ਕੁਸ਼ਚਨ ਜਿਹਨੂੰ ਬਹੁਤ ਅੱਛੇ ਤਰੀਕੇ ਨਾਲ ਕਨਸੈਪਟ ਆਉਂਦੇ ਆ, ਤਾਂ ਉਹ ਇਹਨਾਂ ਚੱਕਰਾਂ 'ਚ ਪੈਂਦਾ ਹੀ ਨਹੀਂ ਵੀ ਐਵੇਂ ਕੁਸ਼ਚਨ ਦਾ, ਟ੍ਰਿਕਸ ਕੀ ਹੁੰਦੀ ਹੈ ਕੁਸ਼ਚਨ ਕਰਨ ਦੀ, ਠੀਕ ਹੈ। ਹੁਣ ਇਹ ਸੋਚੋ ਵੀ 4 ਘੋੜੇ ਤੇ 9 ਗਾਵਾਂ, 4 horses 9 cows 13,400 ਰੁਪਏ ਦੇ ਹੈ, ਘੋੜੇ ਦੀ ਕੋਸਟ ਕੱਢਣੀ ਹੈ, ਅਸੀਂ ਬਾਏ ਆਪਸ਼ਨ ਚੱਲਦੇ ਹਾਂ, ਮੰਨ ਲਓ ਇੱਕ ਘੋੜੇ ਦੀ ਕੋਸਟ 1,000 ਰੁਪਏ ਹੈ, 4 ਘੋੜਿਆਂ ਦੀ ਕਿੰਨੀ ਹੋ ਗਈ 4,000, ਇਹਚੋਂ 4,000 ਘਟਾ ਦਿਓ ਕਿੰਨਾ ਬਚ ਗਿਆ 9,400, 9,400 ਰੁਪਏ 9 cow ਦੀ ਕੋਸਟ ਹੋ ਸਕਦੀ ਹੈ, ਪੁਆਇੰਟਾਂ 'ਚ ਆਊਗੀ ਨਾ ਇੱਕ ਕਾਓ ਦੀ ਕੋਸਟ, 9,400 ਨੂੰ 9 ਤੇ ਡਿਵਾਈਡ ਕਰਾਂਗੇ, ਅਸੀਂ ਕਿਹਾ ਇਹਨੂੰ ਹੋਲਡ ਕਰੋ, ਪਤਾ ਨਹੀਂ ਸਹੀ ਹੈ ਨਹੀਂ, ਗਾਂ ਚੱਲਦੇ ਹਾਂ। ਮੰਨ ਲਓ ਇੱਕ ਘੋੜੇ ਦੀ ਕੋਸਟ ਹੈ 2,000, ਕਿੰਨਾ ਹੋ ਗਿਆ 8,000, 8,000 ਇਹ ਚੋਂ ਘਟਾ ਤਾ 5,400 ਰੁਪਏ ਬਚ ਗਏ 9 ਗਾਵਾਂ ਦੀ, ਹੈ ਨਾ, 9 cows 5,400, 1 cow 600,
ਤਾਂ ਗੱਲ ਹੀ ਬਣ ਗਈ। ਜੇ ਘੋੜਾ 2000 ਦਾ ਹੈ, ਗਾਂ 6600 ਰੁਪਏ ਦੀ ਹੈ, ਟਰਾਈ ਕਰੀਏ। ਹੁਣ ਘੋੜੇ ਦੇ ਉੱਤੇ 200 ਰੁਪਏ ਦਾ ਪ੍ਰੋਫਿਟ ਹੈ, ਘੋੜਾ ਹੋ ਗਿਆ 2200 ਰੁਪਏ ਦਾ ਵੇਚਿਆ, ਗਾਂ ਦੇ ਉੱਤੇ ਕਿੰਨਾ ਹੈ? 20%। 600 ਦਾ 20% ਕਿੰਨਾ ਹੋ ਗਿਆ ਬੇਟਾ? 10% 60 ਹੋ ਗਿਆ, 20% 120 ਹੋ ਗਿਆ, ਤੇ 120 ਜੋੜ ਕੇ 720 ਰੁਪਏ ਹੋ ਗਏ, ਹੈ ਨਾ। ਹੁਣ ਇਹ ਸੋਚੋ, ਸਿੱਧਾ ਹੀ ਐਂ ਲਾ ਲਓ ਕਿ ਲੋੜ ਆਪਾਂ ਕਿਹੜਾ ਸੈਲਿੰਗ ਪ੍ਰਾਈਸ ਕੱਢਣਾ। ਇੱਕ ਘੋੜੇ ਤੇ 10% ਦਾ ਪ੍ਰੋਫਿਟ ਹੈ, 200 ਰੁਪਏ ਪ੍ਰੋਫਿਟ ਹੈ, ਚਾਰ ਘੋੜਿਆਂ ਤੇ ਕਿੰਨਾ ਹੋ ਗਿਆ? 800। ਇੱਕ ਗਾਂ ਦੇ ਉੱਤੇ ਕਿੰਨਾ ਪ੍ਰੋਫਿਟ ਹੋਇਆ? 120 ਰੁਪਏ, 600 ਦਾ, ਹੈ ਨਾ। ਤੇ 9 ਗਾਵਾਂ ਤੇ ਕਿੰਨਾ ਹੋ ਗਿਆ? 1080। ਕਿੰਨਾ ਬਣਿਆ ਪ੍ਰੋਫਿਟ? 1880। 1880 ਦਿੱਤਾ ਹੈ, ਇਹਦਾ ਮਤਲਬ ਬੀ ਆਪਸ਼ਨ ਕੀ ਹੈ? ਸਹੀ ਹੈ। ਸਿਰਫ ਆ ਪਰਪਲ ਕਲਰ ਚ ਜਿੰਨਾ ਲਿਖਿਆ ਹੈ, ਇੰਨਾ ਕੰਮ ਤੁਸੀਂ ਪੇਪਰ ਚ ਲਿਖੋਗੇ, ਮੂੰਹ ਜ਼ਬਾਨੀ ਸਵਾਲ ਨਿਕਲ ਗਿਆ ਤੁਹਾਡਾ ਜੀ। ਤੇ ਜੇ ਤੁਸੀਂ ਐਵੇਂ ਨਹੀਂ ਕਰਨਾ ਸਿੱਖੋਗੇ, ਪ੍ਰੋਪਰ ਸਿੱਖਣਾ ਹੈ ਤਾਂ ਪ੍ਰੋਪਰ ਤੁਹਾਨੂੰ ਪਹਿਲਾਂ ਰੈੱਡ ਕਲਰ ਚ ਕਰਵਾਇਆ ਬੇਟਾ, ਉਸ ਤਰੀਕੇ ਨਾਲ ਕੁਐਸਚਨ ਬਹੁਤ ਲੈਂਥੀ ਬਣਦੇ ਆ, ਠੀਕ ਹੈ। ਤਾਂ ਟ੍ਰਿਕਸ ਅਗਰ ਸਿੱਖ ਜਾਂਦੇ ਆ ਤਾਂ ਕੁਐਸਚਨ, ਇੱਕ ਬੱਚਾ ਕਹਿੰਦਾ ਜੀ ਲਾਸ ਪ੍ਰੋਫਿਟ ਬਹੁਤ ਔਖਾ, ਸਮਝ ਹੀ ਨਹੀਂ ਆਉਂਦਾ। ਦੂਜਾ ਕਹਿੰਦਾ ਹੈ ਕਿ ਮੈਨੂੰ ਰਕਮ ਦਿਖਾ, ਮੈਂ ਤੈਨੂੰ ਉਹੀ ਆਂਸਰ ਦੱਸ ਦਿੰਦਾ। ਆਪਾਂ ਕਹਿੰਦੇ ਉਹੀ ਤੁੱਕੇ ਮਾਰੀ ਜਾਂਦਾ, ਤੁੱਕੇ ਨਹੀਂ ਮਾਰ ਰਿਹਾ, ਉਹ ਕੈਲਕੂਲੇਟ ਕਰ ਰਿਹਾ ਬੇਟਾ, ਤਰੀਕੇ ਹੋਰ ਹੁੰਦੇ ਆ ਕੁਐਸਚਨ ਕਰਨ ਦੇ। 17th ਕੁਐਸਚਨ ਹੈ, ਏ ਰਿਡਕਸ਼ਨ ਆਫ 20% ਇਨ ਦਾ ਪ੍ਰਾਈਸ ਆਫ ਐਪਲਸ ਇਨੇਬਲਸ ਏ ਪਰਸਨ ਟੂ ਬਾਏ 2 kg ਮੋਰ ਫੋਰ ₹30। ਠੀਕ ਹੈ, ਪਹਿਲਾਂ ਇਹ ਰਕਮ ਸਮਝੋ, ਇਹ ਲਾਈਨ ਬਹੁਤ ਘੱਟ ਸਮਝ ਆਉਂਦੀ ਹੈ ਬੱਚਿਆਂ ਨੂੰ। ਰਿਡਕਸ਼ਨ ਆਫ 20% ਇਨ ਦਾ ਪ੍ਰਾਈਸ ਆਫ ਐਪਲ, ਕਹਿੰਦਾ ਜੇ ਪ੍ਰਾਈਸ, ਜਿਹੜਾ ਐਪਲ ਦਾ ਪ੍ਰਾਈਸ ਹੈ ਉਹ 20% ਘਟਾ ਦਈਏ। ਸੋਚੋ ਜੇ ਪ੍ਰਾਈਸ ਘਟ ਜੇ ਤਾਂ ਤੁਸੀਂ, ਤੁਹਾਡੀ ਜਿਹੜੀ ਪਰਚੇਜ਼ਿੰਗ ਪਾਵਰ ਹੈ ਵੱਧ ਜੂਗੀ, ਹੈ ਨਾ। ਮੰਨ ਲਓ 30 ਰੁਪਏ ਚ ਜਿੰਨਾ ਸਮਾਨ ਤੁਸੀਂ ਪਹਿਲਾਂ ਖਰੀਦ ਰਹੇ ਸੀ, ਕਹਿੰਦਾ ਉਸ ਤੋਂ ਵੱਧ ਹੀ ਖਰੀਦੋਗੇ ਹੁਣ ਕਿਉਂਕਿ ਰੇਟ ਘਟ ਗਿਆ। ਤਾਂ ਕਹਿੰਦਾ ਕਿੰਨਾ ਵੱਧ ਖਰੀਦੋਗੇ? ਕਹਿੰਦਾ ਜੇ 20% ਰੇਟ ਘਟਾ ਦਿੰਦੇ ਆਪਾਂ ਐਪਲ ਦਾ, ਤਾਂ 30 ਰੁਪਏ ਚ ਪਹਿਲਾਂ ਜਿੰਨੇ ਐਪਲ ਤੁਸੀਂ ਖਰੀਦ ਰਹੇ ਸੀ, ਹੁਣ ਉਸ ਤੋਂ 2 ਕਿਲੋ ਵੱਧ ਖਰੀਦ ਲਓਗੇ, ਠੀਕ ਹੈ। ਮੰਨ ਲਓ ਅਸੀਂ ਕਿਹਾ ਜੀ ਸੈਲਿੰਗ ਪ੍ਰਾਈਸ ਪਹਿਲਾਂ ਐਕਸ ਰੁਪਏ ਸੀ, ਤਾਂ ਪਹਿਲਾਂ ਅਸੀਂ ਕਿੰਨੇ ਖਰੀਦ ਰਹੇ ਸੀ? 30/x। 30/x ਦਾ ਮਤਲਬ ਸੋਚੋ, ਮੰਨ ਲਓ 30 ਰੁਪਏ ਕਿਲੋ ਹੈ, ਤਾਂ ਕਿੰਨੇ ਕਿਲੋ ਆਉਣਗੇ? 30/30 1 ਕਿਲੋ। ਜੇ 15 ਰੁਪਏ ਕਿਲੋ ਹੁੰਦਾ ਤਾਂ 30/15 2 ਕਿਲੋ ਆਉਂਦੇ, ਇਹ ਤਾਂ ਪਤਾ ਨਾ ਸਾਰਿਆਂ ਨੂੰ। ਹੁਣ ਕਹਿੰਦੇ ਜੀ 20% ਪ੍ਰਾਈਸ ਘਟਾਤਾ, 20% ਘਟਾਉਣ ਦਾ ਮਤਲਬ, 20% ਦਾ ਮਤਲਬ 0.2, ਤੇ ਘਟਾਇਆ ਤਾਂ 1 ਚੋਂ ਮਾਈਨਸ ਕਰਨਾ। ਤਾਂ ਸਮਝ ਲਓ ਸੈਲਿੰਗ ਪ੍ਰਾਈਸ ਕਿੰਨਾ ਰਹਿ ਗਿਆ ਹੁਣ? 0.8x ਰਹਿ ਗਿਆ, ਪਹਿਲਾਂ x ਸੀਗਾ ਹੁਣ 0.8x ਰਹਿ ਗਿਆ। ਹੁਣ ਕਿੰਨੇ ਕਿਲੋ ਖਰੀਦ ਲਓਗੇ ਤੁਸੀਂ? ਤਾਂ ਹੁਣ 30/0.8x। ਤਾਂ ਇਹ ਪਹਿਲਾਂ ਖਰੀਦਦੇ ਸੀ, ਇਹ ਹੁਣ ਖਰੀਦ ਰਹੇ ਹੋ, ਹੁਣ ਜ਼ਿਆਦਾ ਖਰੀਦ ਰਹੇ ਹੋ, ਪਹਿਲਾਂ ਘੱਟ ਖਰੀਦਦੇ ਸੀ। ਤਾਂ ਦੋਨਾਂ ਚ ਅੰਤਰ ਕਿੰਨਾ ਹੈ? ਦੋਨਾਂ ਚ ਅੰਤਰ ਹੈ 2। ਅਕੋਰਡਿੰਗ ਟੂ ਕੁਐਸਚਨ, ਜਿਹੜਾ ਹੁਣ ਖਰੀਦ ਰਹੇ ਹੈ ਮਾਈਨਸ ਜਿੰਨਾ ਪਹਿਲਾਂ ਖਰੀਦ ਰਹੇ ਸੀ, ਇਹਦੇ ਬਰਾਬਰ ਹੈ 2 ਦੇ, ਠੀਕ ਹੈ। ਤਾਂ ਕੀ ਕੀਤਾ ਜੀ, ਐਕਸ ਨੂੰ ਤਾਂ ਉੱਧਰ ਲੈ ਗਏ, 30/0.8 ਨੂੰ ਕੀਤਾ 37.5 ਮਾਈਨਸ 30, 7.5 ਆ ਗਿਆ, ਬਟਾ 2 ਕਰਤਾ, ਤਾਂ ਐਕਸ ਆ ਗਿਆ 3.75 ਆ ਗਈ ਓਰਿਜਿਨਲ ਪ੍ਰਾਈਸ, ਠੀਕ ਹੈ। ਇਹ ਤਾਂ ਹੋ ਗਿਆ ਬੇਟਾ ਕੁਐਸਚਨ ਕਰਨ ਦਾ ਪੂਰਾ ਪੂਰਾ ਤਰੀਕਾ। ਹੁਣ ਸੋਚੋ ਵੀ ਕੁਐਸਚਨ ਨੂੰ ਹੋਰ ਕਿਹੜੇ ਤਰੀਕੇ ਨਾਲ ਕੀਤਾ ਜਾ ਸਕਦਾ ਹੈ, ਠੀਕ ਹੈ। ਇਸ ਤਰ੍ਹਾਂ ਅਗਰ ਅਸੀਂ ਕਰ ਲਿਆ, ਠੀਕ ਹੈ, ਸਮਝ ਆ ਗਿਆ, ਤਾਂ ਇਹਦਾ ਹੋਰ ਵੀ ਤਰੀਕਾ ਹੈ, ਮੂੰਹ ਜ਼ਬਾਨੀ ਅਸੀਂ ਕੁਐਸਚਨ ਕਰ ਸਕਦੇ। ਉਹ ਕਿਵੇਂ? ਓਰਿਜਿਨਲ ਕਾਸਟ ਕੱਢਣੀ ਹੈ, ਮੰਨ ਲਓ ਆਪਸ਼ਨ ਨਾਲ ਟਰਾਈ ਕਰਦੇ, ਮੰਨ ਲਓ ਇਹ ਆਪਸ਼ਨ ਹੈ, ਮੰਨ ਲਓ ਓਰਿਜਿਨਲ ਕਾਸਟ 3 ਰੁਪਏ 75 ਪੈਸੇ ਹੈ। 3 ਰੁਪਏ 75 ਪੈਸੇ ਦੇ ਹਿਸਾਬ ਨਾਲ ਸੋਚੋ 30 ਰੁਪਏ ਚ ਕਿੰਨੇ ਐਪਲ ਤੁਸੀਂ ਖਰੀਦ ਸਕਦੇ? 3.75 ਰੁਪਏ ਚ 1 ਕਿਲੋ ਖਰੀਦ ਲਓਗੇ, ਡਬਲ ਕੀਤਾ 7.5 ਰੁਪਏ ਚ 2 ਕਿਲੋ, 15 ਰੁਪਏ ਚ 4 ਕਿਲੋ, ਤੇ 30 ਰੁਪਏ ਚ 8 ਕਿਲੋ। ਪਹਿਲਾਂ ਇਹ ਚੀਜ਼ ਸਮਝੋ, 3.75 ਦਾ ਆਪਾਂ ਭਾੜਾ ਪੜ ਰਹੇ ਹਾਂ, 3.75 ਗੁਣਾ 1 3.75, 2 ਕਿਲੋ ਦੇ 7.5, 4 ਕਿਲੋ ਦੇ 15, ਤੇ 8 ਕਿਲੋ ਦੇ 30। ਤਾਂ ਜੇ ਇਹਦੇ ਨਾਲ ਅਸੀਂ ਇਸ ਕੋਸਟ ਤੇ 30 ਰੁਪਏ ਚ 8 ਕਿਲੋ ਖਰੀਦ ਰਹੇ ਹਾਂ, ਹੁਣ ਕਹਿੰਦੇ ਜੀ 20% ਪ੍ਰਾਈਸ ਘਟ ਜੇ, 20% ਪ੍ਰਾਈਸ ਇਹਦਾ, 20%, 20% ਦਾ ਮਤਲਬ ਪੰਜਵਾਂ ਹਿੱਸਾ। 3.75 ਦਾ ਪੰਜਵਾਂ ਹਿੱਸਾ ਕਿੰਨਾ ਹੋ ਜਾਊਗਾ ਜੀ? 0.75। 0.75 ਘਟਾਤਾ, 0.75 ਘਟਾ ਕੇ ਕੋਸਟ ਕਿੰਨੀ ਰਹਿ ਗਈ? 3 ਰੁਪਏ। ਹੁਣ ਸੋਚੋ 3 ਰੁਪਏ ਦੇ ਹਿਸਾਬ ਨਾਲ 30 ਕਿਲੋ, 30 ਰੁਪਏ ਚ ਕਿੰਨੇ ਕਿਲੋ ਆਉਣਗੇ? 3 ਰੁਪਏ ਕਿਲੋ ਹੈ, 30 ਰੁਪਏ ਦੇ ਵਿੱਚ ਕਿੰਨੇ ਕਿਲੋ ਆ ਜਾਣਗੇ ਬੇਟਾ? 10 ਕਿਲੋ। ਕਿੰਨੇ ਕਿਲੋ ਵੱਧ ਖਰੀਦ ਲਏ ਤੁਸੀਂ? 2 ਕਿਲੋ। ਕੁਐਸਚਨ ਚ ਕੀ ਕਿਹਾ ਸੀ, ਕਿੰਨੇ ਵੱਧ ਖਰੀਦਦੇ? 2 ਕਿਲੋ। ਕੁਐਸਚਨ ਖਤਮ, ਲਿਖਿਆ ਸਿਰਫ ਇੰਨਾ ਕੰਮ ਹੈ, ਬਾਕੀ ਸਾਰਾ ਮਾਈਂਡ ਚ ਕੀਤਾ ਪਰਪਲ ਕਲਰ ਚ, ਹੈ ਨਾ। ਤਾਂ ਟ੍ਰਿਕਸ ਸਿੱਖਣੀ ਹੈ, ਨਹੀਂ ਫਿਰ ਐਵੇਂ ਲਿਖ ਲਿਖ ਕੇ ਕਰਾਂਗੇ, ਤਾਂ ਜੇ ਸਿੱਖ ਗਏ ਤਾਂ ਕੁਐਸਚਨ ਬਿਲਕੁਲ ਆਸਾਨ ਹੋ ਜਾਣਗੇ। 80 ਨੰਬਰ ਕੁਐਸਚਨ ਹੈ, ਵੈਨ ਐਨ ਆਰਟੀਕਲ ਇਜ਼ ਸੋਲਡ ਫੋਰ ₹X, ਠੀਕ ਹੈ, ਲਾਸ ਪਰਸੈਂਟੇਜ ਇਜ਼ ਇਕੁਅਲ ਟੂ L%। ਕਹਿੰਦੇ ਜਦੋਂ ਕਿਸੇ ਆਰਟੀਕਲ ਨੂੰ ਐਕਸ ਰੁਪੀਸ ਦੇ ਵਿੱਚ ਵੇਚਿਆ ਜਾਂਦਾ ਤਾਂ L% ਦਾ ਲਾਸ ਹੁੰਦਾ, ਤੇ ਜਦੋਂ Y ਰੁਪੀਸ ਚ ਵੇਚਿਆ ਜਾਂਦਾ ਤਾਂ P% ਦਾ ਪ੍ਰੋਫਿਟ ਹੁੰਦਾ, ਕੋਸਟ ਪ੍ਰਾਈਸ ਕੱਢ।
ਪਹਿਲਾਂ ਤਾਂ ਬੇਟਾ ਜੀ ਦੋਨੋਂ ਆਪਸ਼ਨਾਂ ਸੇਮ ਪੈ ਗਈਆਂ ਤੇ ਇਹਨੂੰ ਕੱਟ ਕੇ ਇੱਥੇ ਆਪਾਂ ਨਨ ਆਫ ਦੀਸ ਕਰ। ਠੀਕ ਹੈ, ਦੋ ਸੇਮ ਆਪਸ਼ਨ ਹੋ ਗਏ। ਹੁਣ ਕੁਐਸਚਨ ਕਿਵੇਂ ਕਰ ਰਹੇ ਹਾਂ ਆਪਾਂ, ਦੇਖੋ ਕਹਿੰਦਾ ਮੰਨ ਲਓ ਜੀ ਕਾਸਟ ਪ੍ਰਾਈਸ ਜਿਹੜੀ ਅਸੀਂ ਕੱਢਣੀ ਉਹ ਐਕਸ ਹੈ। ਠੀਕ ਹੈ, ਤਾਂ ਸੈਲਿੰਗ ਪ੍ਰਾਈਸ ਮੰਨ ਲਓ ਕੈਪੀਟਲ ਐਕਸ ਹੈ, ਤਾਂ ਜਦੋਂ ਆਪਾਂ ਨੇ ਕੈਪੀਟਲ ਐਕਸ ਚ ਵੇਚਿਆ ਤਾਂ ਐਲ ਪਰਸੈਂਟ ਦਾ ਲਾਸ ਹੋਇਆ, ਤਾਂ ਲਾਸ ਕਿੰਨਾ ਹੋਇਆ, ਐਲ ਪਰਸੈਂਟ ਗੁਣਾ ਸੀਪੀ ਵਟਾ 100, ਐਲ ਐਕਸ ਵਟਾ 100 ਦਾ ਲਾਸ ਹੋਇਆ। ਤੇ ਸੀਪੀ ਕਿਹਦੇ ਬਰਾਬਰ ਹੁੰਦਾ ਬੇਟਾ, ਐਸ ਪੀ ਪਲੱਸ ਲਾਸ, ਐਸ ਪੀ ਸੀਗਾ ਐਕਸ ਤੇ ਲਾਸ ਹੈਗਾ ਐਲ ਐਕਸ ਵਟਾ 100, ਇਹ ਸੀਪੀ ਦੀ ਅਸੀਂ ਇੱਕ ਵੈਲਿਊ ਕੱਢ। ਫਿਰ ਕਹਿੰਦਾ ਜਦੋਂ ਐਸ ਪੀ ਵਾਈ ਲੈਤਾ ਉਦੋਂ ਪ੍ਰੋਫਿਟ ਹੋਇਆ, ਕਿੰਨਾ ਹੋਇਆ ਜੀ 20% ਦਾ, ਤਾਂ ਪ੍ਰੋਫਿਟ ਕਿੰਨਾ ਹੋਊ 20% ਗੁਣਾ ਸੀਪੀ ਵਟਾ 100, ਪੀ ਐਕਸ ਵਟਾ 100। ਤੇ ਹੁਣ ਆਪਣੇ ਕੋਲੇ ਕੀ ਹੈ, ਪ੍ਰੋਫਿਟ ਹੋਇਆ ਤਾਂ ਕਾਸਟ ਪ੍ਰਾਈਸ ਕਿਹਦੇ ਬਰਾਬਰ ਹੁੰਦੀ ਹੈ, ਐਸ ਪੀ ਮਾਈਨਸ ਪ੍ਰੋਫਿਟ, ਕਾਸਟ ਪ੍ਰਾਈਸ ਹੁੰਦੀ ਐਸ ਪੀ ਪਲੱਸ ਲਾਸ, ਜੇ ਲਾਸ ਹੁੰਦਾ ਤਾਂ ਐਸ ਪੀ ਚ ਜੋੜਨਾ ਹੁੰਦਾ, ਜੇ ਪ੍ਰੋਫਿਟ ਹੁੰਦਾ ਤਾਂ ਘਟਾਉਣਾ, ਤਾਂ ਵਾਈ ਚੋਂ ਘਟਾਤਾ, ਤਾਂ ਇਹ ਵੀ ਕੀ ਆ ਗਿਆ ਸਾਡਾ ਸੀਪੀ ਆ ਗਿਆ ਜੀ। ਠੀਕ ਹੈ, ਤਾਂ ਹੁਣ ਆ ਵੀ ਸੀਪੀ ਆ ਵੀ ਸੀਪੀ ਹੈ, ਸੀਪੀ ਤਾਂ ਦੋਨੋਂ ਬਰਾਬਰ ਹੋਣੇ ਚਾਹੀਦੇ ਆ, ਤਾਂ ਦੋਨੋਂ ਬਰਾਬਰ ਕਰਤੇ ਜੀ। ਠੀਕ ਹੈ, ਪੀ ਐਕਸ ਨੂੰ ਇੱਧਰ ਚੱਕ ਲਿਆਂਦਾ, ਐਕਸ ਨੂੰ ਉੱਧਰ ਜਾ ਕੇ ਘਟਾਤਾ, ਵਾਈ ਮਾਈਨਸ ਐਕਸ ਕਰਤਾ। ਕੱਢਣੀ ਕੀ ਹੈ, ਸੀਪੀ ਮਤਲਬ ਸਮਾਲ ਐਕਸ ਦੀ ਵੈਲਿਊ ਕੱਢਣੀ ਹੈ, ਤਾਂ ਫਿਰ ਸਮਾਲ ਐਕਸ ਕਿਹਦੇ ਬਰਾਬਰ ਆ ਜਾਊਗਾ, ਵਾਈ ਮਾਈਨਸ ਐਕਸ ਇੰਟੂ 100 ਬਟਾ ਐਲ ਪਲੱਸ ਪੀ। ਆਂਸਰ ਕੀ ਆ ਜਾਏਗਾ ਬੇਟਾ, ਸੀ ਆਪਸ਼ਨ। ਕੁਐਸਚਨ ਨੰਬਰ 19, ਬਾਏ ਸੈਲਿੰਗ 33 ਮੀਟਰਸ ਆਫ ਕਲੋਥ, ਵਨ ਗੇਨਸ ਦਾ ਸੈਲਿੰਗ ਪ੍ਰਾਈਸ ਆਫ 11 ਮੀਟਰਸ। ਕਹਿੰਦਾ 33 ਰੁਪਏ 33 ਮੀਟਰ ਕੱਪੜਾ ਵੇਚ ਕੇ 11 ਮੀਟਰ ਕੱਪੜੇ ਦੇ ਸੈਲਿੰਗ ਪ੍ਰਾਈਸ ਜਿੰਨਾ ਪ੍ਰੋਫਿਟ ਹੋ ਜਾਂਦਾ ਹੈ, ਪਰਸੈਂਟੇਜ ਚ ਪਤਾ ਲੱਗਦਾ। ਤਾਂ ਮੰਨ ਲਓ ਸੈਲਿੰਗ ਪ੍ਰਾਈਸ ਹੈ 1 ਮੀਟਰ ਦਾ 1 ਰੁਪਏ, ਇਹਦੇ ਨਾਲ ਦੇ ਆਪਾਂ ਥਿਉਰੀ ਚ ਵੀ ਕੀਤੇ ਸੀ ਬੇਟਾ ਕੁਐਸਚਨ। ਠੀਕ ਹੈ, ਤਾਂ 33 ਮੀਟਰ ਦਾ ਸੈਲਿੰਗ ਪ੍ਰਾਈਸ 33 ਰੁਪਏ ਹੋ ਗਿਆ। ਠੀਕ ਹੈ, ਮਤਲਬ ਕੁੱਲ ਆਪਾਂ 33 ਰੁਪਏ ਦਾ ਸਮਾਨ ਵੇਚਿਆ। ਹੁਣ ਇਹ ਸੋਚੋ ਸਮਾਨ ਖਰੀਦਿਆ ਕਿੰਨੇ ਦਾ ਸੀ, ਇਹ ਚੋਂ ਪ੍ਰੋਫਿਟ ਘਟਾ ਦਾਂਗੇ, ਤਾਂ ਪ੍ਰੋਫਿਟ ਕਿੰਨਾ ਹੋਇਆ ਆਪਾਂ ਨੂੰ 11 ਮੀਟਰ ਦੇ ਸੈਲਿੰਗ ਪ੍ਰਾਈਸ ਜਿੰਨਾ, ਤਾਂ 11 1 ਮੀਟਰ ਦਾ 1 ਰੁਪਿਆ ਤਾਂ 11 ਮੀਟਰ ਦਾ 11 ਰੁਪਏ ਹੋ ਗਿਆ। ਠੀਕ ਹੈ, ਤਾਂ ਪ੍ਰੋਫਿਟ 11 ਰੁਪਏ ਆ ਗਿਆ, ਸੈਲਿੰਗ ਪ੍ਰਾਈਸ 33 ਰੁਪਏ ਹੈ, ਤਾਂ ਕਾਸਟ ਪ੍ਰਾਈਸ ਕਿੰਨਾ ਹੋ ਗਿਆ 22 ਰੁਪੀਸ, ਤੇ ਗੇਨ ਪਰਸੈਂਟ ਕੱਢ ਦੋ, ਬਸ ਕੁਐਸਚਨ ਖਤਮ ਹੋ ਗਿਆ। ਠੀਕ ਹੈ ਜੀ, ਇਫ ਕਾਸਟ ਪ੍ਰਾਈਸ ਆਫ 12 ਪੈਨਸ ਇਜ਼ ਇਕੁਅਲ ਟੂ ਦਾ ਸੈਲਿੰਗ ਪ੍ਰਾਈਸ ਆਫ 8, ਕਹਿੰਦੇ ਅਗਰ 12 ਪੈਨ ਦਾ ਕਾਸਟ ਪ੍ਰਾਈਸ 8 ਪੈਨ ਦੇ ਸੈਲਿੰਗ ਪ੍ਰਾਈਸ ਦੇ ਬਰਾਬਰ ਆ। ਦੇਖੋ ਜਿਹੜੇ ਇਹ ਕੁਐਸਚਨ ਹੈ ਬੇਟਾ, ਇਹ ਤੁਹਾਨੂੰ ਨਾ ਬਹੁਤ ਸ਼ਾਰਟਕਟ ਵੀ ਸਿਖਾ ਦੇਣਗੇ ਵੀ ਜੇ ਇਹਨੂੰ ਆਹ ਦੇਖ ਲਓ, ਇੱਥੇ ਇਹਦਾ ਤੀਜਾ ਹਿੱਸਾ ਤਾਂ ਐਂ ਹੋ ਜਾਊਗਾ, ਇਹਦਾ ਆਹ ਵਾਲਾ ਤਾਂ ਐਂ ਹੋ ਜਾਊਗਾ, ਪਰ ਇਹ ਦੇਖੋ ਇਹ 'ਚ ਸੈਲਿੰਗ ਸੈਲਿੰਗ ਹੈ ਇੱਥੇ, ਅਗਲੇ ਕੁਐਸਚਨ 'ਚ ਇੱਥੇ ਕਾਸਟ, ਇੱਥੇ ਸੈਲਿੰਗ ਹੈ, ਕਿਸੇ 'ਚ ਉਰੇ ਸੈਲਿੰਗ ਉਰੇ ਕਾਸਟ ਹੋਊਗਾ। ਜੇ ਤੁਸੀਂ ਬਾਲੇ ਸ਼ਾਰਟਕਟ ਯਾਦ ਕਰੋਗੇ ਉਲਝ ਜਾਓਗੇ, ਤੁਰ ਕੋਰਾ ਰੱਟਾ ਹੁੰਦਾ ਨਾ ਕੰਮ ਨਹੀਂ ਆਉਂਦਾ, ਲੇਕਿਨ ਜੇ ਐਵੇਂ ਕਰੋਗੇ ਨਾ ਕੁਐਸਚਨ, ਇਹ 'ਚ ਰੱਟਾ ਤਾਂ ਹੈ ਹੀ ਨਹੀਂ, ਇਹ ਤਾਂ ਬਿਲਕੁਲ ਲੌਜੀਕਲ ਹੈ, ਕਦੇ ਕਨਫਿਊਜ਼ਨ ਨਹੀਂ ਹੋਊਗੀ, ਹੈ ਨਾ। ਤਾਂ ਦੇਖੋ 12 ਪੈਨਾਂ ਦਾ ਕਾਸਟ ਪ੍ਰਾਈਸ 8 ਪੈਨਾਂ ਦੇ ਸੈਲਿੰਗ ਪ੍ਰਾਈਸ ਦੇ ਬਰਾਬਰ ਹੈ, ਮੰਨ ਲਓ 12 ਪੈਨਾਂ ਦਾ ਕਾਸਟ ਪ੍ਰਾਈਸ 12 ਰੁਪਏ, 1 ਪੈਨ ਦਾ 1 ਰੁਪਏ ਹੋ ਗਿਆ, ਹੈ ਨਾ। ਤਾਂ ਇਹਦਾ ਮਤਲਬ 8 ਪੈਨਾਂ ਦਾ ਜਿਹੜਾ ਸੈਲਿੰਗ ਪ੍ਰਾਈਸ ਹੈ ਉਹ ਇਹਦੇ ਬਰਾਬਰ ਹੈ, 8 ਪੈਨਾਂ ਦਾ ਸੈਲਿੰਗ ਪ੍ਰਾਈਸ 12 ਹੋ ਗਿਆ, 1 ਪੈਨ ਦਾ ਕਿੰਨਾ ਹੋ ਗਿਆ 12/8, 1.5 ਰੁਪਇਆ ਹੋ ਗਿਆ, 1.5 ਰੁਪੀਸ, ਹੈ ਨਾ। ਤਾਂ ਪ੍ਰੋਫਿਟ ਕਿੰਨਾ ਆ ਗਿਆ ਜੀ, 1 ਪੈਨ ਦੀ ਕਾਸਟ ਪ੍ਰਾਈਸ ਪਤਾ ਹੈ, 1 ਪੈਨ ਦਾ ਸੈਲਿੰਗ ਪ੍ਰਾਈਸ ਪਤਾ ਹੈ, ਮਾਈਨਸ ਕਰਕੇ ਪ੍ਰੋਫਿਟ ਆ ਗਿਆ, ਪ੍ਰੋਫਿਟ ਪਰਸੈਂਟ ਕੱਢਤਾ। ਇਹ ਚ ਲੌਜੀਕ ਹੈ ਸਿਰਫ, ਰੱਟਾ ਕੁਛ ਨਹੀਂ ਵੀ ਬਈ ਅੱਜ ਆਹ ਦਿੱਤਾ ਐਵੇਂ ਦਿੱਤਾ ਆਹ ਪੁੱਟ ਕਰ ਦਿਓ, ਉਹ ਯਾਦ ਨਹੀਂ ਰਹਿੰਦੇ ਬੇਟਾ, ਤਾਂ ਨਹੀਂ ਤੁਹਾਨੂੰ ਉਹ ਸ਼ਾਰਟਕਟ ਕਰਾਉਂਦੇ। ਤਾਂ ਇਹ ਜਿਹੜੀ ਟੈਕਨੀਕ ਹੈ ਨਾ, ਇਹ ਇਹੋ ਜਿਹੀ ਹੈ ਜਿਹੜੀ ਇੱਕ ਵਾਰ ਤੁਹਾਡੀ ਸਮਝ ਚ ਆ ਗਈ ਕਦੇ ਭੁੱਲੋਗੇ ਨਹੀਂ ਲਾਈਫ ਟਾਈਮ ਤੁਸੀਂ। ਬਾਏ ਸੈਲਿੰਗ ਐਨ ਆਰਟੀਕਲ ਫੋਰ ਰੁਪੀਜ਼ 100, ਵਨ ਗੇਨਸ ਰੁਪੀਜ਼ 10, ਕਹਿੰਦਾ 100 ਰੁਪਏ ਚ ਕੋਈ ਚੀਜ਼ ਵੇਚ ਕੇ 10 ਰੁਪਏ ਦਾ ਪ੍ਰੋਫਿਟ ਹੋ ਰਿਹਾ, ਤਾਂ ਸੈਲਿੰਗ ਪ੍ਰਾਈਸ ਪਤਾ, ਪ੍ਰੋਫਿਟ ਪਤਾ, ਤਾਂ ਕਾਸਟ ਪ੍ਰਾਈਸ ਪਤਾ ਲੱਗ ਗਿਆ ਘਟਾ ਕੇ। ਠੀਕ ਹੈ, ਤਾਂ ਪ੍ਰੋਫਿਟ ਪਰਸੈਂਟ ਸਿੱਧਾ ਹੀ ਕੱਢ ਦੋਗੇ, ਤਾਂ ਸਿੰਪਲ ਕੁਐਸਚਨ ਹੈ ਬੇਟਾ। ਠੀਕ ਹੈ, ਨੈਕਸਟ ਹੈ ਬਾਏ ਸੈਲਿੰਗ ਐਨ ਆਰਟੀਕਲ ਫੋਰ ਰੁਪੀਜ਼ 100, ਵਨ ਲਾਸ ਰੁਪੀਜ਼ 100, ਇਹ ਵੀ ਸਿੰਪਲ ਹੈ ਬੇਟਾ, ਸੈਲਿੰਗ ਪ੍ਰਾਈਸ ਪਤਾ ਹੈ, ਲਾਸ ਪਤਾ ਹੈ, ਕਾਸਟ ਪ੍ਰਾਈਸ ਪਤਾ ਲੱਗ ਗਿਆ, ਤਾਂ ਲਾਸ ਪਰਸੈਂਟ ਪਤਾ ਲੱਗ ਗਿਆ। ਠੀਕ ਹੈ, ਆਸਾਨ ਕੁਐਸਚਨ। ਨੈਕਸਟ ਹੈ ਮੈਨ ਸੋਲਡ ਏ ਰੇਡੀਓ ਫੋਰ ਰੁਪੀਜ਼ 1980 ਐਂਡ ਗੇਨ 10%, ਸੈਲਿੰਗ ਪ੍ਰਾਈਸ ਦਿੱਤਾ ਹੋਇਆ, ਪ੍ਰੋਫਿਟ ਪਰਸੈਂਟ ਦਿੱਤਾ ਹੋਇਆ, ਤਾਂ ਜੇ 10% ਦਾ ਪ੍ਰੋਫਿਟ ਹੈ ਤਾਂ ਐਸ ਪੀ ਆਪਾਂ ਨੂੰ ਪਤਾ, ਆਹ ਇਕੁਏਸ਼ਨ ਤੁਹਾਨੂੰ ਕਿਹਾ ਨਾ ਵੈਰੀ ਵੈਰੀ ਇੰਪੋਰਟੈਂਟ ਹੈ, ਜੇ ਪ੍ਰੋਫਿਟ ਹੁੰਦਾ ਤਾਂ ਉਹਨੂੰ ਜੋੜਨਾ ਹੁੰਦਾ, ਤੇ ਜੇ ਲਾਸ ਹੁੰਦਾ ਤਾਂ ਘਟਾਉਣਾ ਹੁੰਦਾ, ਤਾਂ ਬਸ ਸੈਲਿੰਗ ਪ੍ਰਾਈਸ ਦਿੱਤਾ ਹੋਇਆ, ਕਾਸਟ ਪ੍ਰਾਈਸ ਕੱਢ ਦਿਓ ਜੀ, ਕੁਐਸਚਨ ਆਸਾਨ ਬਣ ਜਾਂਦਾ ਬਿਲਕੁਲ ਇਹਦੇ ਨਾਲ। 24 ਕੁਐਸਚਨ ਹੈ ਬੇਟਾ, ਬਾਏ ਸੈਲਿੰਗ ਐਨ ਆਰਟੀਕਲ ਫੋਰ ਰੁਪੀਸ 247.50 ਵੀ ਗੈਟ ਏ ਪ੍ਰੋਫਿਟ ਆਫ 12.5%, ਇਹ ਵੀ ਸੇਮ ਕੁਐਸਚਨ ਹੈ ਨਾ, ਸੈਲਿੰਗ ਪ੍ਰਾਈਸ ਦਿੱਤਾ ਹੋਇਆ, ਪ੍ਰੋਫਿਟ ਪਰਸੈਂਟ ਦਿੱਤਾ ਹੈ, ਐਸ ਪੀ ਕੱਢ ਲਿਆ,
तेनू जोड़ता, ठीक है, 12.5 का मतलब किन्ना होगा बेटा, 12.5% का मतलब बटा 100.125, ते प्रॉफिट है इसलिए जोड़ना है, 1.125 बन गया, बस डिवाइड किया आंसर आ गया। 25 क्वेश्चन है, व्हाट इज द कॉस्ट प्राइस ऑफ एन आर्टिकल विच इज सोल्ड एट लॉस ऑफ 25% फॉर ₹150। ध्यान नाल पढ़नी है स्टेटमेंट, ठीक है, लॉस देता है 25% या 150 की देता है, कॉस्ट प्राइस आपका कढ़ना है विच इज सोल्ड एट ₹150, इसका मतलब है सेलिंग प्राइस है, तो सेलिंग प्राइस 150 है, लॉस 25% है, ठीक है, तो जो लॉस हो गया 25% तो माइनस करना है वांचो, तो वांचो 0.25 माइनस कितना, तो सेलिंग प्राइस कितना आ गया 0.75 कॉस्ट प्राइस, ये बहुत इंपॉर्टेंट इक्वेशन है, बस सेलिंग प्राइस देता हुआ है कॉस्ट प्राइस काट लो जी, ठीक है। 25 क्वेश्चन हो गए बेटा, नेक्स्ट क्वेश्चन अपन नेक्स्ट वीडियो करेंगे, ठीक है जी, तेनाली खूब प्रैक्टिस करो, थैंक यू।